जी की कहना चाहोगे जो सरपंच साहब जुत गए ने जी। वाहेगुरु जी का खालसा श्री वाहेगुरु जी की फतेह। मैं कहना चाहनी हाँ सारे लोगों का धन्यवाद करना चाहनी हाँ कि सारे पिंड ने सोडी सरपंच नूं बना के बहुत वधिया काम किया है। मैं जी जिहड़ा कि मैं सब तो पहलों तो अपने सपोर्टरां दा ते वोटरां दा बहुत धन्यवाद करदा, तहे दिलों धन्यवाद करदा कि इन्हां ने मैनूं बहुत अच्छी ढंग दे नाल तकड़ी जितना जिताया। मैं इन्हां दी आस ते जो भी इन्हां दी आसां मुरादां हो गईआं वो पूरियां करूँगा। वाहिगुरू जी का खालसा वाहिगुरू जी की फतेह। मैं वोटरां ते सपोर्टरां दा धन्यवाद करदा जिन्हां ने मैनूं इन्नी छोटी उम्र दे विच सेवा दा मौका बख्शिया ਅਤੇ ਮੈਂ ਇਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰਾਂਗਾ। ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੋਪਾਲ ਜੀ ਮੈਂਬਰ ਚੁਣੇ ਗਏ ਕੀ ਕਹਿਣਾ ਚਾਹੁੰਦੇ, ਕਿਹੜੇ ਉਹ ਕੰਮ ਮੁੱਦੇ ਨੇ ਪਿੰਡ ਦੇ ਜਿਹੜੇ ਵਿੱਚ ਹੋਣਗੇ? ਸਭ ਤੋਂ ਪਹਿਲਾਂ ਤਾਂ ਨਗਰ ਨਿਵਾਸੀਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਪੰਚਾਇਤ ਚੁਣੀ ਆ, ਉਹਨਾਂ ਸਾਰੇ ਹੀ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਪਿੰਡ ਦੇ ਵਿੱਚ ਜਿੰਨੇ ਵੀ ਵਿਕਾਸ ਦੇ ਕੰਮ ਰੁਕੇ ਹੋਏ ਉਹ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ, ਸਾਡਾ ਇਹੀ ਮਕਸਦ ਆ। ਇਸੇ ਕਰਕੇ ਅਸੀਂ ਜਿਹੜੇ ਇਸ ਖੇਤਰ ਦੇ ਵਿੱਚ ਆਏ ਹਾਂ, ਸਾਡਾ ਇਹੀ ਮਕਸਦ ਹੈ। ਮੈਂ ਸਾਨੂੰ ਤੁਹਾਡੇ ਕੋਲ ਦੁਬਾਰਾ ਆਉਣਾ ਚਾਹੁੰਦਾ, ਸਮੱਸਿਆ ਜਿਹੜੀ ਸੜਕ ਦੀ ਹੈ ਕਹਿ ਲਓ ਕਿ ਬਹੁਤ ਲੰਬੇ ਸਮੇਂ 12 ਸਾਲ ਤੋਂ ਚੱਲੀ ਆ ਰਹੀ ਹੈ, ਕੀ ਇਹਨੂੰ ਕਿੱਦਾਂ ਹੱਲ ਕਰਾਉਂਦੇ ਜਾਂ ਕਿਹੜੇ ਤੋਂ ਕਰਦੇ? ਸਰ ਦੇਖੋ ਮੈਂ ਇਹ ਸੇਵਾ ਦਾ ਕਰਨ ਦਾ ਕਰਕੇ ਹੀ ਹੋਰ ਮੈਨੂੰ ਕੋਈ ਵੀ ਇਸ ਮੁੱਦੇ 'ਤੇ ਆਉਣ ਦੀ ਲੋੜ ਨਹੀਂ ਸੀ ਅਤੇ ਮੈਨੂੰ ਇਸੇ ਕਰਕੇ ਇਸ ਮੁੱਦੇ 'ਤੇ ਆਉਣਾ ਪਿਆ ਵੀ ਸਾਡੇ ਪਿੰਡ ਦਾ ਬਹੁਤ ਵਿਕਾਸ ਜਿਹੜਾ ਹੈਗਾ ਉਹ ਪਿੱਛੇ ਉਤਰਿਆ ਹੋਇਆ ਵਾ। ਮੈਂ ਇਹ ਚਾਹੁੰਦਾ ਸੀਗਾ ਵੀ ਮੈਂ ਜ਼ਿੰਮੇਵਾਰ ਬਣ ਕੇ ਮੈਂ ਸੰਗਤ ਦੀ ਸੇਵਾ ਕਰਾਂ, ਜੋ ਕਿ ਪਿੰਡ ਦੇ ਕੰਮ ਅਧੂਰੇ ਆ ਉਹਨਾਂ ਨੂੰ ਵਧੀਆ ਤਰੀਕੇ ਨਾਲ ਕਰਾਂ।